ਭਾਜੀ ਲੋਕ ਕਹਿੰਦੇ ਆ ਕਿ ਜੌਨ ਡੀਅਰ ਲੀਕ ਨਹੀਂ ਕਰਦਾ, ਮੈਸੀ ਲੀਕ ਕਰਦਾ ਵਾ। ਆ ਸਾਡਾ ਆਪਣਾ ਟਰੈਕਟਰ ਵੇਲੀ 'ਚ ਖੜਾ, ਮੈਸੀ ਵੀ ਹੈਗਾ, ਲੀਕਿੰਗ ਹਰੇਕ ਟਰੈਕਟਰ 'ਚ ਹੈਗੀ ਆ। ਆ ਦੇਖੋ ਛੱਪੜ ਲੱਗਾ, ਇਹ ਕੰਪਨੀ ਵਾਲੇ ਕਹਿੰਦੇ ਆ ਕਿ ਇਹਦੀ ਸੀਲ ਲੀਕ ਹੋ ਗਈ ਆ, ਤਾਂ ਕਲੱਚ ਪਲੇਟ ਤਾਂ ਨਹੀਂ ਕੰਮ ਕਰਦੀ ਪਈ। ਆ ਇੱਕ ਬਾਈ ਦੜਬੇ ਤੋਂ ਮੂੰਹ ਚੁੱਕ ਕੇ ਪਾਈ ਜਾਂਦਾ ਸੀ, ਆ ਕੇ ਦੇਖ ਲਓ। ਰਾਪੋ ਰਾਜਪੂਤਾ ਪਿੰਡ ਆ, ਇਹਨੂੰ ਮੇਰਾ ਨੰਬਰ ਦੇ ਦਿਓ ਜਿਹੜਾ ਕਹਿੰਦਾ ਕਿ ਹੋਰ ਟਰੈਕਟਰ ਲੀਕ ਨਹੀਂ ਕਰਦਾ ਹੈਗਾ। ਉਹਨੇ ਤਾਂ ਲੀਕ ਹੁੰਦਾ ਵਿਖਾਇਆ ਨਹੀਂ, ਆਪਾਂ ਦਿਖਾਉਂਦੇ ਆ। ਦੇਖੋ ਟਰੈਕਟਰ ਨਹੀਂ ਮਾੜਾ, ਚੰਗਾ ਆ, ਸਾਰੇ ਚੰਗੇ ਹੁੰਦੇ ਆ, ਆਪਣੀ ਤਾਂ ਬਹੁਤ ਵਧੀਆ ਆ, ਪਰ ਇਦਾਂ ਕਿਸੇ ਚੀਜ਼ ਨੂੰ ਭੰਡਣਾ ਨਹੀਂ ਚਾਹੀਦਾ। ਕਮੀ ਇਹਦੇ 'ਚ ਵੀ ਕੋਈ ਨਹੀਂ ਹੈਗੀ, ਪਰ ਇਦਾਂ ਦੀਆਂ ਗੱਲਾਂ ਨਾਲ ਤਾਂ ਮਾੜੀਆਂ ਮੋਟੀਆਂ ਹੁੰਦੀਆਂ।